Good morning to all. Myself Gurjeet Kaur. Today we are going to learn sound of O. ਬੱਚੇ ਅੱਜ ਅਸੀਂ ਕਰਾਂਗੇ ਸਾਊਂਡ ਆਫ O। ਸਭ ਤੋਂ ਪਹਿਲਾਂ ਕਾਪੀ ਦੇ ਉੱਪਰ ਤੁਸੀਂ ਡੇਟ ਮੈਂਸ਼ਨ ਕਰੋ ਇੱਧਰ ਵਾਲੀ ਸਾਈਡ, ਫਿਰ ਡੇ, ਫਿਰ ਇੱਕ ਲਾਈਨ ਛੱਡ ਕੇ ਹੈਡਿੰਗ ਲਿਖੋ ਸਾਊਂਡ ਆਫ O। ਉਸ ਤੋਂ ਬਾਅਦ ਨੀਚੇ ਇੱਥੇ ਲਿਖਣਾ ਸਟਾਰਟ ਕਰੋ ਸੈਂਟਰ ਦੇ ਵਿੱਚ DOG dog, DOG dog, HOG hog, BOB bob, COB cob, MOP mop, TOP top, FOG fog। सो बच्चे तुसी इस तरह ही कापी के उपर साउंड ऑफ ओ लिखने ने।